ਅਜੀਤ ਵੈੱਬ ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਵਰਨ ਸਿੰਘ ਟੈਣਾ, ਹਾਜ਼ਰ ਹਾਂ ਹਫ਼ਤਾਵਾਰੀ ਪ੍ਰੋਗਰਾਮ ਖਬਰਾਂ ਦੇ ਆਰ ਪਾਰ ਲੈ ਕੇ। ਅਤੇ ਹਰ ਹਫ਼ਤੇ ਦੀ ਤਰ੍ਹਾਂ ਸਾਡੇ ਸਟੂਡੀਓ ਦੇ ਵਿੱਚ ਉੱਘੇ ਪੱਤਰਕਾਰ ਜਨਾਬ ਸਤਨਾਮ ਸਿੰਘ ਮਾਣਕ ਜੀ ਆਪਣੇ ਨੇ। ਮਾਣਕ ਸਾਹਿਬ ਸਵਾਗਤ ਹੈ ਤੁਹਾਡਾ। ਸ਼ੁਕਰੀਆ ਜੀ। ਮਾਣਕ ਸਾਹਿਬ, ਪਹਿਲੀ ਇੱਕ ਬੜੀ ਦੁਖਦਾਈ ਖਬਰ ਆਈ ਆ, 1994 ਦੇ ਨਾਲ ਇਹ ਘਟਨਾ ਜੁੜੀ ਹੋਈ ਹੈ, ਪੀਲੀਭੀਤ ਕਾਂਡ ਦੇ ਨਾਲ ਇਹ ਮੁਤਲਕ ਜਿਹੜੀ ਖਬਰ ਹੈ। ਇਸ ਮਾਮਲੇ ਦੇ ਵਿੱਚ ਹੁਣ ਇੱਕ ਨਵੀਂ ਰਿਪੋਰਟ ਆ ਜਿਹੜੀ ਲੋਕ ਸਭਾ ਦੇ ਵਿੱਚ ਵੀ ਸਾਹਮਣੇ ਆਈ ਹੈ, ਅਤੇ ਉੱਦਾਂ ਵੀ ਮੀਡੀਆ ਦੇ ਵਿੱਚ ਇਹ ਪੇਸ਼ ਹੋਈ ਹੈ। ਕੀ ਕਹਿਣਾ ਚਾਹੋਗੇ ਇਸ ਰਿਪੋਰਟ ਦੇ ਬਾਬਤ? ਟੈਣਾ ਜੀ, ਜਿਸ ਤਰ੍ਹਾਂ ਦੱਸਿਆ, ਇਹ 1994 ਦੀ ਘਟਨਾ ਹੈ। ਪੀਲੀਭੀਤ ਜੇਲ੍ਹ ਦੇ ਵਿੱਚ ਟਾਡਾ ਅਧੀਨ ਕੁਛ ਕੈਦੀ ਨਜ਼ਰਬੰਦ ਸੀਗੇ, ਜਿਨ੍ਹਾਂ ਤੋਂ ਵਧੇਰੇ ਕਰਕੇ ਸਿੱਖੀ ਸੀਗੇ। ਇਹਨਾਂ ਕੈਦੀਆਂ ਨੂੰ ਜਿਹੜਾ ਇਸ ਦੋਸ਼ ਅਧੀਨ ਨਜ਼ਰਬੰਦ ਕੀਤਾ ਗਿਆ ਸੀ ਟਾਡਾ ਲਗਾ ਕੇ, ਕਿ ਖੜਕੂਆਂ ਨੂੰ ਕੁਛ ਪਨਾਹ ਵਗੈਰਾ ਦਿੰਦੇ ਆ, ਇਸ ਤਰ੍ਹਾਂ ਦੇ ਦੋਸ਼ਾਂ ਅਧੀਨ ਉਹ ਬੰਦ ਸੀਗੇ। ਇਸ ਜੇਲ੍ਹ ਵਿੱਚ ਬੰਦ ਕੈਦੀਆਂ ਨੂੰ ਕਿਸੇ ਹੋਰ ਜਿਹੜਾ ਬੈਰਕ ਵਿੱਚ ਲਿਜਾ ਕੇ ਉਹਨਾਂ 'ਤੇ ਤਸ਼ੱਦਦ ਕੀਤਾ ਗਿਆ, ਜਿਹਦੇ ਵਿੱਚੋਂ 7 ਜਿਹੜੇ ਲੋਕ ਮਾਰੇ ਗਏ ਅਤੇ 22 ਦੇ ਲਗਭਗ ਜ਼ਖਮੀ ਹੋ ਗਏ। ਸੋ ਇਸ ਘਟਨਾ ਦੀ ਬਾਅਦ 'ਚ ਮੁਲਾਇਮ ਸਿੰਘ ਸਰਕਾਰ ਨੇ ਜਾਂਚ ਦੇ ਆਦੇਸ਼ ਦਿੱਤੇ, ਪਰ ਫਿਰ ਪਤਾ ਨਹੀਂ ਕਿਸ ਤਰ੍ਹਾਂ ਦੇ ਦਬਾਵਾਂ ਅਧੀਨ 2007 ਦੇ ਵਿੱਚ ਇਹ ਜਾਂਚ ਚੁੱਪ ਕਰਕੇ ਜਿਹੜੀ ਆ ਉਹ ਵਾਪਸ ਲੈ ਲਈ ਗਈ। ਹੁਣ ਲੋਕ ਸਭਾ 'ਚ ਇਹ ਮੁੱਦਾ ਉੱਠਿਆ, ਇੱਕ ਉੱਘੇ ਅੰਗਰੇਜ਼ੀ ਅਖਬਾਰ ਨੇ ਇਹ ਜਿਹੜਾ ਖਬਰ ਪਹਿਲੇ ਸਫ਼ੇ 'ਤੇ ਛਾਪ ਕੇ ਇਸ ਮਾਮਲੇ ਨੂੰ ਸਾਹਮਣੇ ਲਿਆਂਦਾ, ਅਤੇ ਹੁਣ ਇਸ ਲੋੜ ਇਸ ਗੱਲ ਦੀ ਹੈਗੀ ਆ ਕਿ ਇਸ ਮਸਲੇ ਨੂੰ ਕੇਂਦਰ ਸਰਕਾਰ ਅਤੇ ਉੱਤਰ ਪ੍ਰਦੇਸ਼ ਦੀ ਸਰਕਾਰ ਗੰਭੀਰਤਾ ਨਾਲ ਲਵੇ, ਅਤੇ ਇਸ ਸਾਰੇ ਮਾਮਲੇ ਦੀ ਜਾਂਚ ਕਰਵਾ ਕੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਟੈਣਾ ਜੀ, ਗੱਲ ਇਹ ਆ ਕਿ ਜਦੋਂ ਪੰਜਾਬ ਵਿੱਚ ਵੀ ਕੁਛ ਜਿਹੜਾ ਗੜਬੜ ਵਾਲੇ ਹਾਲਾਤ ਸੀ, ਅੱਤਵਾਦ ਦਾ ਜ਼ਮਾਨਾ ਸੀ, ਅਤੇ ਪੂਰੇ ਦੇਸ਼ ਵਿੱਚ ਜਿਹੜਾ ਇੱਕ ਤਰ੍ਹਾਂ ਦਾ ਸਿੱਖਾਂ ਦੇ ਖਿਲਾਫ਼ ਮਾਹੌਲ ਬਣਿਆ ਹੋਇਆ ਸੀ, ਅਤੇ ਇਸ ਤਰ੍ਹਾਂ ਦੀ ਸਥਿਤੀ ਵਿੱਚ ਹੀ ਜਿਹੜੇ ਪੁਲਿਸ ਮੁਲਾਜ਼ਮ ਹੈ ਜਾਂ ਵੱਖ ਵੱਖ ਜਿਹੜੀਆਂ ਸੁਰੱਖਿਆ ਏਜੰਸੀਆਂ, ਉਹਨਾਂ ਵਿੱਚ ਵੀ ਇਹੋ ਜਿਹੇ ਲੋਕ ਹੁੰਦੇ ਆ ਜਿਹੜੇ ਤਵਸਵੀ ਹੁੰਦੇ ਆ, ਜਿਹੜੇ ਕਿਸੇ ਧਰਮ ਦੇ ਹੱਕ 'ਚ ਹੁੰਦੇ ਆ, ਕਿਸੇ ਦੇ ਖਿਲਾਫ਼ ਹੁੰਦੇ ਆ। ਉਹ ਤਵਸਵੀ ਲੋਕ ਪੈਦਾ ਹੋਈਆਂ ਸਥਿਤੀਆਂ ਦਾ ਲਾਭ ਉਠਾ ਕੇ ਲੋਕਾਂ ਨੂੰ ਜਿਹੜਾ ਨਿਸ਼ਾਨਾ ਬਣਾਉਂਦੇ ਆ। ਜਾਪਦਾ ਇਹੀ ਆ, ਪੀਲੀਭੀਤ ਦੇ ਵਿੱਚ ਵੀ ਕੁਝ ਪੁਲਿਸ ਅਫਸਰਾਂ ਨੇ ਜਾਣ ਬੁੱਝ ਕੇ ਇਹ ਸਿੱਖ ਜਿਹੜੇ ਕੈਦੀ ਸੀ ਉਹਨਾਂ ਨੂੰ ਨਿਸ਼ਾਨਾ ਬਣਾਇਆ ਔਰ ਉਹਨਾਂ 'ਤੇ ਜ਼ਬਰ ਕੀਤਾ, ਜਿਹਦੇ ਕਾਰਨ ਇਹ ਘਟਨਾ ਵਾਪਰੀ ਹੈ। ਜੇਕਰ ਅਸੀਂ ਦੇਸ਼ ਦੇ ਸੰਵਿਧਾਨ 'ਚ ਯਕੀਨ ਰੱਖਦੇ ਹਾਂ, ਦੇਸ਼ ਦੇ ਕਾਨੂੰਨ 'ਚ ਯਕੀਨ ਰੱਖਦੇ ਹਾਂ, ਔਰ ਤਾਂ ਇਹ ਜ਼ਰੂਰੀ ਹੈ ਕਿ ਇਸ ਮਾਮਲੇ ਦੀ ਨਿਰਪੱਖ ਜਾਂਚ ਹੋਵੇ ਅਤੇ ਦੋਸ਼ੀਆਂ ਨੂੰ ਸਜ਼ਾਵਾਂ ਦਿੱਤੀਆਂ ਜਾਣ। ਜਿਸ ਤਰ੍ਹਾਂ ਇਸ ਤੋਂ ਪਹਿਲਾਂ ਇੱਕ 1991 ਦੇ ਵਿੱਚ ਜਿਹੜੇ ਉੱਥੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਕੁਛ ਪੰਜਾਬ ਤੋਂ ਗਏ ਸਿੱਖ ਯਾਤਰੀ ਜਿਹੜੇ ਮਾਰ ਦਿੱਤੇ ਗਏ ਸੀ, ਜਿਸ ਤਰ੍ਹਾਂ ਉਸ ਕੇਸ ਦੀ ਅਦਾਲਤ ਨੇ ਨਿਰਪੱਖਤਾ ਨਾਲ ਜਾਂਚ ਕਰਕੇ 47 ਪੁਲਿਸ ਅਫਸਰਾਂ ਨੂੰ ਦੋਸ਼ੀ ਕਰਾਰ ਦਿੱਤਾ ਅਤੇ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ, ਇਸੇ ਹੀ ਤਰ੍ਹਾਂ ਇਸ ਕੇਸ ਵਿੱਚ ਵੀ ਦੋਸ਼ੀਆਂ ਨੂੰ ਕਾਨੂੰਨ ਦੇ ਕਟਹਿਰੇ ਵਿੱਚ ਖੜਾ ਕਰਕੇ ਇਹਨਾਂ ਨੂੰ ਸਜ਼ਾਵਾਂ ਦੇਣੀਆਂ ਚਾਹੀਦੀਆਂ। ਮਾਨਕ ਸਾਹਿਬ, ਜਦੋਂ ਅਸੀਂ ਲੋਕ ਸਭਾ ਅਤੇ ਰਾਜ ਸਭਾ ਦੇ ਸੈਸ਼ਨ ਦੀ ਗੱਲ ਕਰਦੇ ਹਾਂ ਤਾਂ ਪਹਿਲਾਂ ਤਾਂ ਬੜਾ ਕੁਝ ਦਿਮਾਗ ਦੇ ਵਿੱਚ ਹੁੰਦਾ ਕਿ ਸ਼ਾਇਦ ਸਾਡੇ ਚੁਣੇ ਹੋਏ ਨੁਮਾਇੰਦੇ ਫਲਾਣਾ ਮਸਲਾ ਚੁੱਕਣਗੇ, ਲੋਕ ਪੱਖੀ ਕੋਈ ਗੱਲ ਕਰਨਗੇ, ਪਰ ਜਿੰਨੇ ਵੀ ਸੈਸ਼ਨ ਪਿਛਲੇ ਲੰਮੇ ਸਮੇਂ ਦੇ ਵਿੱਚ ਅਸੀਂ ਦੇਖੇ ਆ, ਉੱਥੇ ਸਿਰਫ ਆਰਾਮ ਰੌਲਾ ਇੱਕੋ ਹੀ ਪਿਆ ਰਹਿੰਦਾ ਕਿ ਤੁਸੀਂ ਮਾੜੇ ਹੋ ਅਸੀਂ ਚੰਗੇ ਹੋ, ਤੁਸੀਂ ਮਾੜੇ ਹੋ ਅਸੀਂ ਚੰਗੇ ਹਾਂ। ਆਹ ਹੁਣ ਅਗਸਤਾ ਵੈਸਟਲੈਂਡ VVIP ਹੈਲੀਕਾਪਟਰ ਖਰੀਦੋ ਫਰੋਖਤ ਦੇ ਮਾਮਲੇ ਦੇ ਉੱਤੇ ਲਗਾਤਾਰ ਵਿਰੋਧ ਹੋ ਰਿਹਾ, ਦੋਨੋਂ ਧਿਰਾਂ ਆਪਸ ਦੇ ਵਿੱਚ ਭਿੜ ਰਹੀਆਂ ਨੇ, ਕੀ ਕਹਿਣਾ ਚਾਹੋਗੇ ਇਹਦੇ ਬਾਬਤ? ਦੇਖੋ ਟੈਣਾ ਜੀ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਲੋਕ ਸਭਾ ਅਤੇ ਰਾਜ ਸਭਾ ਦੇਸ਼ ਦੇ ਸਭ ਤੋਂ ਵੱਡੇ ਜਮਹੂਰੀ ਅਦਾਰੇ ਆ, ਇਹਦੇ ਵਿੱਚ ਲੋਕਾਂ ਦੀ ਭਲਾਈ ਲਈ ਕਾਨੂੰਨ ਬਣਨੇ ਚਾਹੀਦੇ ਆ ਔਰ ਕਾਨੂੰਨਾਂ ਦੇ ਉੱਤੇ ਵਿਚਾਰ ਚਰਚਾ ਬਹਿਸ ਹੋਣੀ ਚਾਹੀਦੀ ਹੈ। ਜੇ ਕੋਈ ਲੋਕਾਂ ਦਾ ਭਖਦਾ ਮੁੱਦਾ ਹੈ ਉਹਦੇ 'ਤੇ ਵੀ ਇੱਥੇ ਚਰਚਾ ਹੋਣੀ ਚਾਹੀਦੀ ਹੈ। ਜਿਸ ਵੇਲੇ ਇਸ ਵੇਲੇ ਦੇਸ਼ 'ਚ ਕਿਸਾਨਾਂ ਦੀਆਂ ਖੁਦਕੁਸ਼ੀਆਂ ਦਾ ਵੱਡਾ ਭਖਦਾ ਮਸਲਾ, ਇਹਦੇ ਉੱਪਰ ਤਾਂ ਗੱਲ ਹੋ ਨਹੀਂ ਰਹੀ, ਅਤੇ ਅਗਸਤਾ ਵੈਸਟਲੈਂਡ ਹੈਲੀਕਾਪਟਰ ਘੁਟਾਲਾ ਜਿਹੜਾ 2010 ਦਾ ਉਹਦੇ 'ਤੇ ਚਰਚਾ ਹੋ ਰਹੀ ਹੈ, ਉਹਦੇ 'ਚ ਉਹਦੇ ਸੰਬੰਧ 'ਚ ਵੀ ਚਰਚਾ ਕਰਨੀ ਕੋਈ ਮਾੜੀ ਗੱਲ ਨਹੀਂ, ਪਰ ਇਹਨੂੰ ਲੈ ਕੇ ਆਪਸ ਵਿੱਚ ਦੂਸ਼ਣਬਾਜ਼ੀ ਕਰਕੇ ਸੰਸਦ ਦਾ ਸਮਾਂ ਖਰਾਬ ਕਰਨ ਦੀ ਥਾਂ 'ਤੇ ਬਿਹਤਰ ਇਹ ਆ ਕਿ ਸੁਪਰੀਮ ਕੋਰਟ ਦੀ ਨਜ਼ਰਸਾਨੀ ਦੇ ਅਧੀਨ ਇਸ ਸਾਰੇ ਮਾਮਲੇ ਦੀ ਜਾਂਚ ਹੋਵੇ। ਵਿਰੋਧੀ ਪਾਰਟੀਆਂ ਇਹੀ ਮੰਗ ਕਰ ਰਹੀਆਂ ਨੇ, ਕਾਂਗਰਸ ਵੀ ਇਹ ਮੰਗ ਕਰ ਰਹੀ ਹੈ, ਜੇਕਰ ਸਾਡੇ ਨੇਤਾਵਾਂ ਦੇ ਖਿਲਾਫ਼ ਕੋਈ ਗੰਭੀਰ ਦੋਸ਼ ਹੈਗੇ ਆ ਤਾਂ ਸੁਪਰੀਮ ਕੋਰਟ ਦੀ ਅਗਵਾਈ 'ਚ ਜਿਹੜੀ ਆ CBI ਜਾਂਚ ਕਰੇ ਅਤੇ ਜਿਹੜਾ ਦੋਸ਼ੀ ਆ ਉਹਨੂੰ ਸਜ਼ਾ ਦਿੱਤੀ ਜਾਏ। ਹੁਣ ਜਿਹੜੀ ਭਾਰਤੀ ਜਨਤਾ ਪਾਰਟੀ ਆ ਅਤੇ ਉਹਦੇ ਜਿਹੜੇ ਲੀਡਰ ਆ ਉਹ ਕਾਂਗਰਸ ਨੂੰ ਇਸ ਮੁੱਦੇ ਨੂੰ ਲੈ ਕੇ ਉਹ ਜਲੀਲ ਕਰਨਾ ਚਾਹੁੰਦੇ ਆ, ਉਹਦੇ 'ਚੋਂ ਜਿਹੜਾ ਬਦਨਾਮ ਕਰਨ ਦਾ ਉਦੇਸ਼ ਜ਼ਿਆਦਾ ਆ ਅਤੇ ਦੋਸ਼ੀਆਂ ਨੂੰ ਨਿਰਪੱਖ ਜਾਂਚ ਕਰਾ ਕੇ ਸਜ਼ਾ ਦੇਣ ਦੀ ਗੱਲ ਘੱਟ ਹੈ। ਸੋ ਲੋੜ ਇਸ ਗੱਲ ਦੀ ਹੈਗੀ ਆ ਕਿ ਸੰਸਦ ਦਾ ਸਮਾਂ ਖਰਾਬ ਕਰਨ ਦੀ ਥਾਂ 'ਤੇ ਇਸ ਮਾਮਲੇ ਨੂੰ ਹੁਣ ਕਾਨੂੰਨੀ ਦਾਇਰੇ 'ਚ ਜਿਹੜਾ ਉਹ ਨਜਿੱਠਿਆ ਜਾਵੇ। ਅਤੇ ਮਾਣਕ ਸਾਹਿਬ, ਗੁਰਦੁਆਰਾ ਸੋਧ ਬਿੱਲ ਆ ਜਿਹੜਾ
ਉਹ ਪਿਛਲੇ ਰਣੀ ਲੋਕ ਸਭਾ ਦੇ ਵਿੱਚ ਵੀ ਪਾਸ ਹੋ ਗਿਆ ਸੀਗਾ, ਰਾਸ਼ਟਰਪਤੀ ਦੇ ਵੱਲੋਂ ਵੀ ਉਹਦੇ ਉੱਤੇ ਮੋਹਰ ਲਗਾ ਦਿੱਤੀ ਗਈ ਹੈ। ਤੁਸੀਂ ਕੀ ਮੰਨਦੇ ਹੋ ਬਤੌਰ ਪੱਤਰਕਾਰ ਕਿ ਜ਼ਮੀਨੀ ਪੱਧਰ ਦੇ ਉੱਤੇ ਹਕੀਕਤ ਦੇ ਵਿੱਚ ਇਹ ਕਾਨੂੰਨ ਬਣਨ ਦੇ ਵਿੱਚ ਹੁਣ ਕਿੰਨਾ ਕੁ ਸਮਾਂ ਬਾਕੀ ਹੈ ਅਤੇ ਕਿਹੜੇ ਪੜਾਅ ਦੇ ਉੱਤੇ ਇਹ ਮਾਮਲਾ ਪਹੁੰਚ ਗਿਆ? ਭੈਣਾ ਜੀ, ਹੁਣ ਤਾਂ ਜਿਹੜਾ ਇਹ ਜਿਹੜਾ ਕਾਨੂੰਨ ਬਣ ਗਿਆ ਜੀ, ਸੰਸਦ ਦੇ ਦੋਨਾਂ ਸਦਨਾਂ ਨੇ ਪਾਸ ਕਰਤਾ, ਰਾਸ਼ਟਰਪਤੀ ਨੇ ਇਹ 'ਤੇ ਮੋਹਰ ਲਾਤੀ ਹੈ, ਇਹਦਾ ਹੁਣ ਨੋਟੀਫਿਕੇਸ਼ਨ ਜਾਰੀ ਹੋਏਗਾ। ਨੋਟੀਫਿਕੇਸ਼ਨ ਜਾਰੀ ਹੋ ਕੇ ਕਾਨੂੰਨ ਗਜ਼ਟ ਦਾ ਹਿੱਸਾ ਬਣ ਜਾਏਗਾ, ਫਿਰ ਇਹ ਦੇਖਣਾ ਪਏਗਾ ਕਿ ਇਹਦੇ ਪ੍ਰਭਾਵ ਕੀ ਪੈਂਦੇ ਆ। ਖਾਸ ਕਰਕੇ ਜਿਹੜਾ ਸਹਿਜਧਾਰੀਆਂ ਦੇ ਮੁੱਦੇ 'ਤੇ ਸੁਪਰੀਮ ਕੋਰਟ ਜਿਹੜਾ ਕੇਸ ਚੱਲ ਰਿਹਾ, ਉਹਦੇ 'ਤੇ ਇਹਦਾ ਕੀ ਅਸਰ ਪੈਂਦਾ, ਅਤੇ ਉਹ ਇਹ ਚੀਜ਼ ਜਿਹੜੀ ਆ ਜਦੋਂ ਇਹਦਾ ਨੋਟੀਫਿਕੇਸ਼ਨ ਜਾਰੀ ਹੋ ਜਾਏਗਾ ਉਹ ਤੋਂ ਬਾਅਦ ਹੀ ਇਹ ਗੱਲ ਸਾਹਮਣੇ ਆਏਗੀ। ਸਿਆਸੀ ਹਲਕਿਆਂ 'ਚ ਚਰਚੇ ਆ, ਖਾਸ ਕਰਕੇ ਸਿੱਖ ਹਲਕਿਆਂ 'ਚ ਚਰਚੇ ਆ ਕਿ ਇਹਦੇ ਨਾਲ ਜਿਹੜਾ ਸੁਪਰੀਮ ਕੋਰਟ 'ਚ ਕੇਸ ਚੱਲਦਾ ਉਹ ਖਤਮ ਹੋ ਜਾਏਗਾ, ਅਤੇ ਇਹ ਵੀ ਕਿਹਾ ਜਾ ਰਿਹਾ ਕਿ ਜਿਹੜੀ ਸ਼੍ਰੋਮਣੀ ਕਮੇਟੀ ਦੀ ਚੋਣ ਹੋਈ ਸੀ, ਜਿਹੜੀ ਕਿ ਸ਼੍ਰੋਮਣੀ ਕਮੇਟੀ ਜਿਹੜੀ ਹਜੇ ਵੀ ਹਵਾ 'ਚ ਹੀ ਲਟਕੀ ਹੋਈ ਹੈ, ਉਹ ਬਹਾਲ ਹੋ ਜਾਏਗੀ। ਅਤੇ ਇਹ ਕੁਝ ਲੋਕ ਇਹ ਵੀ ਕਹਿੰਦੇ ਆ ਕਿ ਨਵੀਆਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਹੋ ਸਕਣਗੀਆਂ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹਜੇ ਚਰਚਾ ਦੇ ਕੇਂਦਰ ਵਿੱਚ ਹੀ ਆ, ਚਰਚਾ ਦੇ ਦਾਇਰੇ ਵਿੱਚ ਹੀ ਆ। ਬਾਕੀ ਸਪਸ਼ਟ ਰੂਪ 'ਚ ਗੱਲ ਉਦੋਂ ਹੀ ਸਾਹਮਣੇ ਆਏਗੀ ਜਦੋਂ ਕਾਨੂੰਨ ਜਿਹੜਾ ਬਣ ਜਾਏਗਾ, ਨੋਟੀਫਿਕੇਸ਼ਨ ਜਾਰੀ ਹੋ ਜਾਏਗਾ। ਮਾਨਕ ਸਾਹਿਬ, ਪੰਜਾਬ ਦੀ ਜੇਕਰ ਗੱਲ ਕਰਦੇ ਹਾਂ ਤਾਂ ਪਿਛਲੇ ਕਈ ਹਫ਼ਤਿਆਂ ਤੋਂ ਲਗਾਤਾਰ ਇੱਥੇ ਗੈਂਗਸਟਰਾਂ ਦੀਆਂ ਲੜਾਈਆਂ ਦੀਆਂ ਖਬਰਾਂ ਆ ਰਹੀਆਂ ਨੇ, ਕਤਲੋ ਗਾਰਤ ਦੀਆਂ ਖਬਰਾਂ ਪੈਦਾ ਹੋ ਰਹੀਆਂ ਨੇ। ਜੇਲ੍ਹਾਂ ਦੇ ਵਿੱਚ ਬੈਠੇ ਹੋਏ ਗੈਂਗਸਟਰ ਮੋਬਾਈਲ ਦੇ ਉੱਤੇ ਮਨ ਆਈਆਂ ਕਰਦੇ ਨੇ, ਜੇਲ੍ਹਾਂ ਦੇ ਵਿੱਚੋਂ ਕਹਿੰਦੇ ਨੇ ਕਿ ਸੁਪਾਰੀਆਂ ਲੈ ਲੈਂਦੇ ਨੇ। ਪਰ ਹੁਣ ਇਸ ਮਾਮਲੇ ਦੇ ਉੱਤੇ ਸਰਕਾਰ ਕਹਿੰਦੀ ਹੈ ਕਿ ਅਸੀਂ ਬੜਾ ਕਰੜਾ ਰੁੱਖ ਅਪਣਾ ਰਹੇ ਹਾਂ। ਜਿਹੜੇ ਸਾਡੇ DGP ਨੇ ਸੁਰੇਸ਼ ਅਰੋੜਾ ਹੋਰੀ, ਉਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਪੰਜਾਬ ਦੇ ਵਿੱਚ ਕਿੰਨੇ ਗੈਂਗ ਜਿਹੜੇ ਸਰਗਰਮ ਨੇ, ਅਸੀਂ ਕੀ ਉੱਦਮ ਕਰ ਰਹੇ ਹਾਂ ਇਹਨਾਂ ਨੂੰ ਨੱਥ ਪਾਉਣ ਦੇ ਲਈ। ਤੁਸੀਂ ਕੀ ਮੰਨਦੇ ਹੋ ਇਹ ਸਾਰੇ ਘਟਨਾਕ੍ਰਮ ਬਾਬਤ? ਭੈਣਾ ਜੀ, ਇਹ ਜਿਹੜੇ ਗੈਂਗਸਟਰ ਆ ਜਾਂ ਸਾਡੇ ਜਿਹੜੇ ਨੌਜਵਾਨ ਆ, ਉਹ ਕ੍ਰਾਈਮ ਵਾਲੇ ਪਾਸੇ ਚੱਲ ਗਿਆ, ਵੱਖ ਵੱਖ ਤਰ੍ਹਾਂ ਦੇ ਜੁਰਮਾਂ ਵਾਲੇ ਪਾਸੇ ਚੱਲ ਗਿਆ, ਨਸ਼ੇ ਖਾ ਰਿਹਾ, ਨਸ਼ੇ ਵੇਚ ਰਿਹਾ, ਅਤੇ ਉਹਨਾਂ ਨੇ ਅਪਰਾਧ ਕਰਨ ਲਈ ਜਿਹੜਾ ਵੱਖ ਵੱਖ ਤਰ੍ਹਾਂ ਦੇ ਗਰੋਹਾਂ ਦਾ ਗਠਨ ਕਰ ਲਿਆ, ਉਹ ਗਰੋਹ ਹੀ ਇੱਕ ਤਰ੍ਹਾਂ ਦੇ ਗੈਂਗਸਟਰ ਹੈਗੇ। ਇਹ ਕੋਈ ਇੱਕ ਦਿਨ 'ਚ ਤਾਂ ਇਹ ਗੱਲ ਪੈਦਾ ਹੋਈ ਨਹੀਂ, ਇਹ ਅਸੀਂ ਤੁਸੀਂ ਸਾਰੇ ਇਸ ਤਰ੍ਹਾਂ ਦੇ ਪ੍ਰੋਗਰਾਮਾਂ 'ਚ ਚਰਚਾ ਕਰਦੇ ਰਹੇ ਹਾਂ, ਅਖਬਾਰਾਂ 'ਚ ਵੱਡੀ ਪੱਧਰ 'ਤੇ ਲਿਖਿਆ ਜਾ ਰਿਹਾ ਕਿ ਪੰਜਾਬ ਦੇ ਵਿੱਚ ਆਰਥਿਕ ਸੰਕਟ ਹੈ, ਇਹ ਆਰਥਿਕਤਾ ਪੰਜਾਬ ਦੀ ਖੜੋਤ ਦਾ ਸ਼ਿਕਾਰ ਆ। ਪਿੰਡਾਂ ਦੇ ਜਿਹੜੇ ਨੌਜਵਾਨ ਆ ਉਹਨਾਂ ਲਈ ਬਿਹਤਰ ਸਿੱਖਿਆ ਦਾ ਵੀ ਕੋਈ ਪ੍ਰਬੰਧ ਨਹੀਂ, ਪਿੰਡਾਂ ਦੇ ਲੋਕਾਂ ਲਈ ਸਿਹਤ ਸੇਵਾਵਾਂ ਦਾ ਵੀ ਕੋਈ ਪ੍ਰਬੰਧ ਨਹੀਂ, ਪਿੰਡਾਂ ਦੇ ਲੋਕਾਂ ਲਈ ਰੁਜ਼ਗਾਰ ਦੇ ਕੋਈ ਮੌਕੇ ਨਹੀਂ। ਜਦੋਂ ਇਸ ਤਰ੍ਹਾਂ ਦੀਆਂ ਸਥਿਤੀਆਂ ਹੋਣ ਔਰ ਦਹਾਕਿਆਂ ਤੱਕ ਇਸ ਤਰ੍ਹਾਂ ਦੀਆਂ ਸਥਿਤੀਆਂ ਚੱਲਣ, ਅਤੇ ਉਹਦੇ ਵਿੱਚੋਂ ਸਮਾਜਿਕ ਬੁਰਾਈਆਂ ਅਤੇ ਜੁਰਮ ਹੀ ਉੱਭਰ ਕੇ ਸਾਹਮਣੇ ਆਉਂਦੇ ਆ। ਕਿਹਾ ਜਾਂਦਾ ਵੀ ਜੇ ਕਿਸੇ ਖੇਤ ਵਿੱਚ ਕੋਈ ਤੁਸੀਂ ਚੰਗੀ ਚੀਜ਼ ਨਹੀਂ ਬੀਜਦੇ ਵਾਹ ਸਵਾਰ ਕੇ, ਅਤੇ ਉਹਦੇ ਵਿੱਚ ਕਾਫੂਸ ਤਾਂ ਉੱਗਣਾ ਹੀ ਹੁੰਦਾ। ਅਤੇ ਹੁਣ ਜਿਹੜੇ ਗੈਂਗਸਟਰ ਉੱਭਰੇ ਆ ਉਹੀ ਯੂਥ ਆ, ਜਿਹੜੇ ਨੌਜਵਾਨ ਆ ਜਿਨ੍ਹਾਂ ਨੂੰ ਨਾ ਚੰਗੀ ਸਿੱਖਿਆ ਮਿਲੀ ਆ ਅਤੇ ਨਾ ਚੰਗਾ ਰੁਜ਼ਗਾਰ ਮਿਲਿਆ, ਅਤੇ ਉਹਨਾਂ ਨੇ ਜਿਹੜਾ ਆਪਣਾ ਜਿਹੜਾ ਜਿਹਨੂੰ ਕਹਿ ਸਕਦੇ ਹਾਂ ਵੀ ਤੋਰੀ ਫੁਲਕਾ ਚੱਲਦਾ ਰੱਖਣ ਲਈ ਜਾਂ ਆਪਣੇ ਨਸ਼ਿਆਂ ਦੀ ਪੂਰਤੀ ਕਰਨ ਲਈ ਜਾਂ ਸਮਾਜ ਦੇ ਉੱਤੇ ਆਪਣੀ ਧੌਂਸ ਬਰਕਰਾਰ ਰੱਖਣ ਲਈ ਉਹਨਾਂ ਨੇ ਵਿਹਲੇ ਤਾਂ ਬੈਠਣਾ ਨਹੀਂ, ਕੁਛ ਨਾ ਕੁਛ ਤਾਂ ਉਹਨੇ ਕਰਨਾ ਹੀ ਆ। ਇਹ ਸਾਰਾ ਕੁਝ ਪੰਜਾਬ ਦੇ ਬਹੁਪੱਖੀ ਆਰਥਿਕ ਸੰਕਟ 'ਚੋਂ ਨਿਕਲਿਆ। ਹੁਣ ਜਿਹੜਾ ਇਹ ਬਹੁਪੱਖੀ ਆਰਥਿਕ ਸੰਕਟ ਹੈ ਇਹ ਸਮਾਜਿਕ ਸੰਕਟ ਅਤੇ ਰਾਜਨੀਤਿਕ ਸੰਕਟ ਦਾ ਰੂਪ ਲੈ ਕੇ ਸਾਹਮਣੇ ਆ ਗਿਆ। ਇਸ ਕਰਕੇ ਜੇਕਰ ਸਰਕਾਰ ਗੰਭੀਰ ਹੁੰਦੀ, ਸਿੱਖਿਆ ਸਿਹਤ ਅਤੇ ਰੁਜ਼ਗਾਰ ਦੇ ਮੌਕੇ ਵਧਾਉਣ ਵੱਲ ਸਭ ਤੋਂ ਵੱਧ ਬਜਟ ਲਾਉਂਦੀ ਤਾਂ ਕੋਈ ਚੰਗੇ ਸਿੱਟੇ ਨਿਕਲ ਸਕਦੇ ਸੀ। ਹੁਣ ਤਾਂ ਇਹ ਲੱਗਦਾ ਕਿ ਸਰਕਾਰ ਕੋਲ ਬਹੁਤਾ ਸਮਾਂ ਰਿਹਾ ਨਹੀਂ, ਕੁਝ ਮਹੀਨੇ ਹੀ ਇਹਦੀ ਕਾਰਗੁਜ਼ਾਰੀ ਦੇ ਆ, ਅਤੇ ਆਉਣ ਵਾਲੀ ਸਰਕਾਰ ਹੀ ਇਹਨਾਂ ਵੱਡੀਆਂ ਪੈਦਾ ਹੋਈਆਂ ਚੁਣੌਤੀਆਂ ਨਾਲ ਨਜਿੱਠੇਗੀ। ਮਾਨਕ ਸਾਹਿਬ, ਤੁਸੀਂ ਆਰਥਿਕ ਸੰਕਟ ਦੀ ਗੱਲ ਕੀਤੀ ਹੈ, ਆਰਥਿਕ ਸੰਕਟ ਦੇ ਨਾਲ ਸਾਡਾ ਖਜ਼ਾਨਾ ਵੀ ਜੂਝ ਰਿਹਾ ਹੈ, ਅਤੇ ਪੰਜਾਬ ਦੇ ਲੋਕ ਤਾਂ ਲੰਮੇ ਸਮੇਂ ਤੋਂ ਆਰਥਿਕ ਸੰਕਟ ਨਾਲ ਜੂਝ ਰਹੇ ਆ। ਬਠਿੰਡੇ ਦੇ ਵੱਲੋਂ ਖਬਰ ਆਈ ਹੈ, ਵੈਸੇ ਕੁੱਲ ਪੰਜਾਬ ਦੇ ਨਾਲ ਹੀ ਜੁੜੀ ਇਹ ਖਬਰ ਮੰਨੀ ਜਾ ਸਕਦੀ ਹੈ, ਕਿ ਜਿਹੜੇ ਟੈਂਟਾਂ ਦਾ ਕੰਮ ਕਰਨ ਵਾਲੇ ਨੇ ਜਾਂ ਜਿਹੜੇ ਹੋਰ ਖੁਸ਼ੀਆਂ ਦੇ ਪ੍ਰੋਗਰਾਮਾਂ ਦੇ ਲਈ ਆਪਣੇ ਰੁਜ਼ਗਾਰ ਨੂੰ ਆਪਣੀ ਜੀਵਿਕਾ ਨੂੰ ਚਲਾਉਂਦੇ ਸੀ, ਉਹਨਾਂ ਦਾ ਇਹ ਕਹਿਣਾ ਕਿ ਹੁਣ ਤਾਂ ਸਿਰਫ ਭੋਗਾਂ ਦੇ ਮੌਕੇ ਦੇ ਉੱਤੇ ਉਹਨਾਂ ਦਾ ਸਮਾਨ ਜਾ ਰਿਹਾ, ਜਦਕਿ ਖੁਸ਼ੀ ਦੇ ਮੌਕੇ ਬਹੁਤ ਘੱਟ ਆਉਂਦੇ ਨੇ, ਜੇਕਰ ਆਉਂਦੇ ਨੇ ਤਾਂ ਜੇਬ ਦੇ ਵਿੱਚ ਧੇਲਾ ਨਹੀਂ ਹੁੰਦਾ। ਕੀ ਕਹਿਣਾ ਚਾਹੋ? ਭੈਣਾ ਜੀ, ਜਿਸ ਤਰ੍ਹਾਂ ਆਪਾਂ ਚਰਚਾ ਕੀਤੀ ਹੈ, ਜਿਹੜਾ ਆਰਥਿਕ ਸੰਕਟ ਹੈ ਉਹ ਸਮਾਜਿਕ ਸੰਕਟ ਦਾ ਰੂਪ ਲੈ ਚੁੱਕਾ ਹੈ, ਅਤੇ ਕਿਸਾਨਾਂ ਦੀਆਂ ਖੁਦਕੁਸ਼ੀਆਂ ਆਉਂਦੀਆਂ ਅਤੇ ਭੋਗਾਂ ਦੇ ਸਮਾਗਮ ਹੀ ਜ਼ਿਆਦਾ ਹੋਣਗੇ, ਅਤੇ ਇਸ ਤਰ੍ਹਾਂ ਦੀਆਂ ਸਥਿਤੀਆਂ ਜਿਹੜੀਆਂ ਉਹ ਪੈਦਾ ਹੋਣੀਆਂ ਹੀ ਸੀਗੀਆਂ। ਜੇਕਰ ਖੇਤੀ ਨੂੰ ਲਾਹੇਵੰਦੀ ਸਮੇਂ ਸਿਰ ਨਹੀਂ ਬਣਾਇਆ ਗਿਆ, ਰੁਜ਼ਗਾਰ ਦੇ ਮੌਕੇ ਨਹੀਂ ਪੈਦਾ ਕੀਤੇ ਗਏ, ਸਰਕਾਰ ਦੀਆਂ ਤਰਜੀਹਾਂ ਜਿਹੜੀਆਂ ਉਹ ਠੀਕ ਨਹੀਂ ਹੈਗੀਆਂ, ਤਾਂ ਇਸ ਤਰ੍ਹਾਂ ਦੇ ਹਾਲਾਤ ਤਾਂ ਪੈਦਾ ਹੋਣੇ ਹੀ ਸੀਗੇ। ਇਹ ਬਹੁਤ ਦੁਖਦਾਈ ਹਾਲਾਤ ਆ, ਇਹਨੂੰ ਸ਼ਬਦਾਂ 'ਚ ਬਿਆਨ ਕਰਨਾ ਬੜਾ ਔਖਾ, ਪਰ ਫਿਰ ਵੀ ਇਹੀ ਆਸ ਕੀਤੀ ਜਾਂਦੀ ਹੈ ਕਿ ਕੋਈ ਚੰਗੀ ਜਿਹੜੀ ਲੀਡਰਸ਼ਿਪ ਪੰਜਾਬ ਨੂੰ ਮਿਲੇ, ਜਿਹੜੀ ਇਹ ਬਹੁਪੱਖੀ ਜਿਹੜੇ ਮਸਲੇ ਆ ਸਾਡੇ ਇਹਨਾਂ ਦੇ ਕੋਈ ਸੁਚੱਜੇ ਹੱਲ ਕੱਢ ਸਕੇ। ਜੀ ਮਾਨਕ ਸਾਹਿਬ, ਤਕਰੀਬਨ ਇੱਕ ਮਹੀਨਾ ਪਹਿਲਾਂ ਜਸਕੀਰਤ ਨਾਂ ਦਾ ਇੱਕ ਮਾਸੂਮ ਜਿਹਾ ਬੱਚਾ, ਜਿਹਦੀਆਂ ਫੋਟੋਆਂ ਦੇਖ ਕੇ ਮਨ ਆ ਜਿਹੜਾ ਉਹ ਪਿਘਲ
ਜਾਂਦਾ ਸੀ ਕਿ ਦੇਖੋ ਪੰਜਾਬ ਦੇ ਵਿੱਚ ਕਿੰਨੇ ਨੰਨੇ ਮੁੰਨੇ ਬੱਚਿਆਂ ਦੇ ਵੀ ਉੱਤੇ ਅੱਤਿਆਚਾਰ ਹੋ ਰਹੇ ਨੇ, ਉਹਦਾ ਕਤਲ ਕਰ ਦਿੱਤਾ ਗਿਆ ਸੀਗਾ। ਹੁਣ ਪੁਲਿਸ ਨੇ ਇਹ ਇਨਵੈਸਟੀਗੇਸ਼ਨ ਦੇ ਵਿੱਚ ਰਿਪੋਰਟ ਸਾਹਮਣੇ ਲਿਆਂਦੀ ਹੈ ਕਿ ਸਕੇ ਤਾਏ ਦਾ ਪੁੱਤ ਹੀ ਜਸਕੀਰਤ ਦਾ ਕਾਤਲ ਨਿਕਲਿਆ। ਪੰਜਾਬ ਦੇ ਵਿੱਚ ਰਿਸ਼ਤਿਆਂ ਦੇ ਜਿਹੜੇ ਕਤਲ ਹੋ ਰਹੇ ਨੇ, ਪੰਜਾਬ ਦੇ ਵਿੱਚ ਜਿਹੜੀ ਸਮਾਜਿਕ ਦੁਫੇੜ ਸਾਹਮਣੇ ਆ ਰਿਹਾ, ਕੀ ਕਹੋਗੇ ਇਹਦੇ ਬਾਬਤ? ਟਾਣਾ ਜੀ, ਇਹ ਜਿਹੜਾ ਆਪਾਂ ਚਰਚਾ ਕਰ ਰਹੇ ਹਾਂ ਜੀ ਜੀ, ਉਹਦੇ ਨਾਲ ਜੁੜਿਆ ਹੋਇਆ ਮਸਲਾ ਹੈ। ਜਦੋਂ ਵੱਡਾ ਆਰਥਿਕ ਸੰਕਟ ਪੈਦਾ ਹੋ ਜਾਂਦਾ ਤਾਂ ਸਮਾਜਿਕ ਸੰਕਟਾਂ ਨੂੰ ਰੂਪ ਦਿੰਦਾ। ਸਹੀ। ਹੁਣ ਇਹ ਜਿਹੜੀ ਘਟਨਾ ਹੈ, ਜਿਹੜੇ ਸ਼ੈਲੀ ਨਾਂ ਦੇ ਨੌਜਵਾਨ ਨੇ ਆਪਣੇ ਦੋ ਸਾਥੀਆਂ ਨਾਲ ਰਲ ਕੇ ਆਪਣੇ ਹੀ ਮੇਰੇ ਖਿਆਲ ਤਾਏ ਚਾਚੇ ਦੇ ਲੜਕੇ ਨੂੰ ਜਿਹੜਾ ਉਹਨੇ ਸਕੀਮ ਬਣਾ ਕੇ ਕਤਲ ਕਰਤਾ, ਉਹਦਾ ਅਗਵਾ ਉਹਨੂੰ ਇਸ ਮੰਤਵ ਨਾਲ ਕੀਤਾ ਗਿਆ ਸੀ ਕਿ 30 ਲੱਖ ਰੁਪਈਆ ਫਰੌਤੀ ਦੇ ਤੌਰ 'ਤੇ ਲਿਆ ਜਾਏਗਾ ਅਤੇ ਉਹਦੇ ਨਾਲ ਅਸੀਂ ਵਿਦੇਸ਼ ਚਲੇ ਜਾਵਾਂਗੇ। ਜਿਹੜੇ ਜਾਣੀ ਕਿ ਆਪਣੇ ਜਿਹੜੇ ਆਪਣਾ ਆਰਥਿਕ ਸੰਕਟ ਹੈ ਜਾਂ ਆਪਣਾ ਆਰਥਿਕ ਭਵਿੱਖ ਬਣਾਉਣ ਲਈ ਤੁਸੀਂ ਆਪਣੇ ਤਾਏ ਚਾਚੇ ਦਾ ਭਰਾ ਹੀ ਜਿਹੜਾ ਉਹਨੂੰ ਮਾਰ ਦਿੱਤਾ। ਇਹ ਜਿਹੜੇ ਜਿਹੜਾ ਆਰਥਿਕ ਸੰਕਟ ਹੈ, ਇਹ ਸਮਾਜਿਕ ਬੁਰਾਈਆਂ, ਜਿਹੜੀ ਨੈਤਿਕ ਨਿਘਾਰ ਉਹਨੂੰ ਨਾਲ ਲੈ ਕੇ ਆਉਂਦਾ ਅਤੇ ਇਹ ਇਸ ਵਰਤਾਰੇ ਦੀ ਇੱਕ ਬਹੁਤ ਹੀ ਜਿਹੜੀ ਨਿੰਦਾਜਨਕ ਜਿਹੜੀ ਹੈ ਉਹਦੀ ਮਿਸਾਲ ਹੈ ਜੀ ਜੀ। ਅਤੇ ਮਾਨਕ ਸਾਹਿਬ, ਪੰਜਾਬ ਦੇ ਵਿੱਚ ਕਿਸਾਨੀ ਖੁਦਕੁਸ਼ੀਆਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਕਿਸਾਨ ਲਗਾਤਾਰ ਮੌਤ ਦੀ ਮੂੰਹ ਦੇ ਵਿੱਚ ਜਾ ਰਹੇ ਨੇ। ਹਰ ਰੋਜ਼ ਕਈ ਕਈ ਖਬਰਾਂ ਇਹੋ ਜਿਹੀਆਂ ਦੁਖਦਾਈ ਪੜ੍ਹਨ ਸੁਣਨ ਨੂੰ ਮਿਲਦੀਆਂ ਨੇ, ਪਰ ਇਹ ਵੀ ਪਤਾ ਲੱਗਾ ਕਿ ਜਿਹੜੀ ਸਰਕਾਰ ਦੇ ਵੱਲੋਂ 2-3 ਲੱਖ ਰੁਪਏ ਦੀ ਪੀੜਿਤ ਪਰਿਵਾਰ ਨੂੰ ਰਾਹਤ ਰਾਸ਼ੀ ਕੀਤੀ ਗਈ ਹੈ। ਇਹ ਵੀ ਬਹੁਤ ਵਾਰ ਜਿਹੜੀ ਆ ਉਹ ਕਈ ਕਾਰਨਾਂ ਦੇ ਕਰਕੇ ਅੱਧ ਵਿੱਚ ਕਾਲੇ ਲਟਕੇ ਰਹਿ ਜਾਂਦੀ ਹੈ। ਕੀ ਕਹੋਗੇ ਕਿ ਜਿਹੜੀ ਇਹ ਕਿਸਾਨਾਂ ਦੇ ਪਰਿਵਾਰਾਂ ਨੂੰ ਦਿੱਤੀ ਜਾਣ ਵਾਲੀ ਰਾਸ਼ੀ ਹੈ, ਇਹ ਸਹੀ ਤਰੀਕੇ ਦੇ ਨਾਲ ਕਿਵੇਂ ਪੀੜਤਾਂ ਤੱਕ ਪਹੁੰਚ ਸਕਦੀ ਹੈ ਅਤੇ ਇਹਦੇ ਵਿਚਕਾਰ ਜਿਹੜੀਆਂ ਸਮੱਸਿਆਵਾਂ ਨੇ ਉਹ ਕਿਵੇਂ ਦੂਰ ਹੋ ਸਕਦੀਆਂ? ਕਹਿਣਾ ਜੀ, ਸਮੱਸਿਆ ਤਾਂ ਇਹੀ ਹੈ ਕਿ ਸਰਕਾਰ ਦੀਆਂ ਤਰਜੀਹਾਂ ਦਰੁਸਤ ਨਹੀਂ ਹੈਗੀਆਂ ਜੀ ਜੀ, ਅਤੇ ਕੁਝ ਖੇਤਰਾਂ 'ਚ ਜ਼ਿਆਦਾ ਪੈਸੇ ਖਰਚੇ ਜਾ ਰਹੇ ਆ, ਕੁਝ ਖੇਤਰਾਂ 'ਚ ਜਿਹੜੇ ਜ਼ਿਆਦਾ ਸਮਾਜਿਕ ਮਹੱਤਵ ਦੇ ਖੇਤਰ ਹੈ ਉਹਨਾਂ ਵਿੱਚ ਪੈਸੇ ਜਿਹੜੇ ਆ ਉਹ ਲਾਏ ਨਹੀਂ ਜਾ ਰਹੇ, ਉਹ ਪੈਸਿਆਂ ਦੀ ਜਿਹੜੀ ਆ ਉਹ ਕਮੀ ਸਾਹਮਣੇ ਆ ਰਹੀ ਹੈ। ਇਹਦੇ 'ਚ ਸਰਕਾਰ ਜਿਹੜੀ ਆ ਵੱਡੀ ਪੱਧਰ 'ਤੇ ਖੁਦ ਜਿਹੜੀ ਆ ਆਰਥਿਕ ਸੰਕਟ ਦਾ ਸ਼ਿਕਾਰ ਹੈ। ਉਹ ਜੇ ਕੁਝ ਐਲਾਨ ਵੀ ਕਰਦੇ ਆ ਅਤੇ ਉਹ ਐਲਾਨਾਂ ਦੀ ਪੂਰਤੀ ਲਈ ਇਹਨਾਂ ਕੋਲ ਪੈਸੇ ਨਹੀਂ ਹੁੰਦੇ, ਇਸੇ ਕਰਕੇ ਪੈਸੇ ਜਿਹੜੇ ਪੀੜਤਾਂ ਤੱਕ ਛੇਤੀ ਪਹੁੰਚਦੇ ਨਹੀਂ ਹੈਗੇ। ਵੱਡਾ ਕਾਰਨ ਇਹਦਾ ਇਹੀ ਹੈ। ਇਹਦਾ ਜਿੰਨਾ ਕੁ ਲੋਕਾਂ ਦਾ ਦਬਾਅ ਪਊਗਾ ਉਹ ਉਨਾ ਕੁ ਕੰਮ ਸਰਕਾਰ ਕਰੇਗੀ, ਆਪਣੀਆਂ ਤਰਜੀਹਾਂ ਨੂੰ ਠੀਕ ਕਰੇਗੀ। ਜੇ ਲੋਕਾਂ ਦਾ ਦਬਾਅ ਨਹੀਂ ਪੈਂਦਾ ਤਾਂ ਅਫਸਰਸ਼ਾਹੀ ਜੋ ਕਰਦੀ ਹੁੰਦੀ ਹੈ ਅਤੇ ਉਹੀ ਕੁਛ ਕਰਦੀ ਰਹੇਗੀ ਕਿ ਲੋਕਾਂ ਨੂੰ ਭੰਬਲ ਭੁੱਸੇ 'ਚ ਪਾਈ ਰੱਖਣਗੇ ਅਤੇ ਜਿਹੜੇ ਲੋਕ ਪੱਖੀ ਫੈਸਲੇ ਆ ਜਾਂ ਜਿਹੜੀ ਲੋਕਾਂ ਨੂੰ ਤੁਰੰਤ ਰਾਹਤ ਦੇਣ ਦੀ ਗੱਲ ਹੈ ਉਹ ਜਿਹੜੀ ਆਪਣੀ ਫਾਈਲਾਂ ਦੇ ਵਿੱਚ ਹੀ ਇਹ ਚੀਜ਼ਾਂ ਪਈਆਂ ਰਹਿਣਗੀਆਂ ਜੀ। ਮਾਨਕ ਸਾਹਿਬ, ਜਿਹੜੇ ਸੂਚਨਾ ਅਧਿਕਾਰ ਐਕਟ ਆ ਉਹਦੇ ਤਹਿਤ ਬੜੀਆਂ ਰਿਪੋਰਟਾਂ ਬੜੇ ਸੱਚ ਇਹੋ ਜਿਹੇ ਸਾਹਮਣੇ ਆ ਜਾਂਦੇ ਆ ਜਿਹੜੇ ਕਈ ਤਰ੍ਹਾਂ ਦੇ ਨਵੇਂ ਸਵਾਲ ਪੈਦਾ ਕਰ ਜਾਂਦੇ ਆ। ਹੁਣ ਇੱਕ RTI ਦੇ ਜ਼ਰੀਏ ਇਹ ਗੱਲ ਸਾਹਮਣੇ ਆਈ ਆ ਕਿ ਕਈ ਜਿਹੜੇ ਲੋਕ ਸਭਾ ਦੇ ਮੈਂਬਰ ਨੇ ਉਹਨਾਂ ਨੇ ਸ਼ਮਸ਼ਾਨ ਘਾਟਾਂ ਦੇ ਲਈ ਤਾਂ ਦੁੱਗਣੀਆਂ ਤਿੱਗਣੀਆਂ ਦਿੱਤੀਆਂ ਨੇ, ਗਰੰਟਾਂ ਜਾਰੀ ਕੀਤੀਆਂ, ਰਾਸ਼ੀ ਦਿੱਤੀ ਹੈ, ਪਰ ਸਿਹਤ ਸੇਵਾਵਾਂ ਦੇ ਲਈ ਉਹਨਾਂ ਦੇ ਵੱਲੋਂ ਬਹੁਤ ਘੱਟ ਰਾਸ਼ੀ ਜਾਰੀ ਕੀਤੀ ਗਈ ਹੈ। ਕੀ ਕਹਿਣਾ ਚਾਹੋਗੇ ਇਹਦੇ ਬਾਬਤ? ਇਹਦੇ 'ਚ ਟਾਣਾ ਜੀ ਇਹੀ ਕਿਹਾ ਜਾ ਸਕਦਾ ਕਿ ਸਾਡੇ ਜਿਹੜੇ ਆਗੂ ਆ ਜਿਹੜੇ ਉਹਨਾਂ ਨੂੰ ਠੀਕ ਤਰਜੀਹਾਂ ਦੀ ਸਮਝ ਨਹੀਂ ਹੈਗੀ, ਉਹ ਵੋਟ ਬੈਂਕ ਦੀ ਰਾਜਨੀਤੀ ਕਰਦੇ ਆ ਅਤੇ ਜਿਹੜਾ ਕਿ ਕੋਈ ਮਹੱਤਵਪੂਰਨ ਅਦਾਰੇ ਜਾਂ ਜਿਹੜੀਆਂ ਸਮਾਜਿਕ ਸੰਸਥਾਵਾਂ ਜਿਹੜੀਆਂ ਕੋਈ ਸ਼ਮਸ਼ਾਨ ਘਾਟਾਂ ਜਾਂ ਹੋਰ ਇਸ ਤਰ੍ਹਾਂ ਦੇ ਸਰੋਕਾਰਾਂ ਨਾਲ ਜੁੜ ਕੇ ਕੰਮ ਕਰਦੀਆਂ ਉਹ ਕਿਸੇ ਲੀਡਰ ਨੂੰ ਕਿਸੇ ਮੰਤਰੀ ਤੱਕ ਪਹੁੰਚ ਕਰ ਲੈਂਦੀਆਂ ਅਤੇ ਉਹ ਜਿਹੜੇ ਉਹਨਾਂ ਨੂੰ ਪੈਸੇ ਜਾਰੀ ਕਰ ਦਿੰਦੇ ਆ। ਅਤੇ ਉਂਝ ਵੀ ਗੱਲ ਇਹ ਆ ਕਿ ਜਿੰਨੇ ਵੀ ਆ ਜਿਹੜੇ ਸਾਡੇ ਪਾਰਲੀਮੈਂਟ ਮੈਂਬਰ ਆ ਇਹ ਕਿਸੇ ਚੀਜ਼ ਦੀ ਉਸਾਰੀ ਲਈ ਪੈਸੇ ਦੇ ਸਕਦੇ ਆ ਜੀ, ਅਤੇ ਉੱਦਾਂ ਸਿਹਤ ਸੇਵਾਵਾਂ ਲਈ ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਕਿ ਇਹ ਕਿ ਦਵਾਈਆਂ ਲਈ ਪੈਸੇ ਦੇ ਸਕਦੇ ਆ ਜਾਂ ਕੋਈ ਜਿਹੜੀਆਂ ਹੋਰ ਚੀਜ਼ਾਂ ਲਈ ਪੈਸੇ ਦੇ ਸਕਦੇ ਆ, ਮਸ਼ੀਨਰੀ ਲਈ ਦੇ ਸਕਦੇ ਆ। ਅਤੇ ਜਿਹੜੀ ਇਹ ਗੱਲ ਸਾਰਿਆਂ ਦੇ ਸਾਹਮਣੇ ਆ ਕਿ ਜੇ ਲੋਕ ਸਭਾ ਦੇ ਮੈਂਬਰ ਆ ਜਾਂ ਰਾਜ ਸਭਾ ਦੇ ਮੈਂਬਰ ਆ ਜਿਹਨਾਂ ਜਿਹੜਾ ਉਹਨਾਂ ਦਾ ਫੰਡ ਹੁੰਦਾ ਜਿਹੜਾ ਉਹ ਕਿਸੇ ਉਸਾਰੀ ਦੇ ਕੰਮ ਲਈ ਉਹ ਦੇ ਸਕਦੇ ਆ ਅਤੇ ਉਹ ਸੌਖਾ ਮਿਲ ਵੀ ਜਾਂਦਾ ਜੀ ਜੀ, ਅਤੇ ਜਿਹੜੇ ਹੋਰ ਸਮਾਜਿਕ ਸਰੋਕਾਰ ਹੈਗੇ ਆ ਉਹਨਾਂ ਲਈ ਪੈਸਾ ਮਨਜ਼ੂਰ ਕਰਨਾ ਅਤੇ ਉਹਦਾ ਜਿਹੜਾ ਲੋੜਵੰਦਾਂ ਤੱਕ ਪਹੁੰਚਣਾ ਉਹ ਔਖਾ ਹੁੰਦਾ। ਕੁਛ ਨਿਯਮ ਕਾਇਦੇ ਕਾਨੂੰਨ ਵੀ ਇਸ ਤਰ੍ਹਾਂ ਦੇ ਬਣੇ ਹੋਏ ਆ, ਫਿਰ ਵੀ ਜਿਹੜੇ ਆ ਸਭ ਤੋਂ ਜ਼ਿਆਦਾ ਲੋੜ ਸਾਨੂੰ ਸਿੱਖਿਆ ਸਹੂਲਤਾਂ ਅਤੇ ਸਿਹਤ ਸਹੂਲਤਾਂ ਵਧਾਉਣ ਵੱਲ ਦੇਣਾ ਚਾਹੀਦਾ ਅਤੇ ਪੈਸੇ ਵੀ ਇਹਨਾਂ ਚੀਜ਼ਾਂ 'ਤੇ ਲੱਗਣੇ ਚਾਹੀਦੇ ਜੀ ਜੀ। ਮਾਨਕ ਸਾਹਿਬ, ਕਿਉਂਕਿ ਹੁਣ ਵੋਟਾਂ ਦੇ ਲਈ ਮਹੀਨੇ ਕੁਝ ਕੀ ਬਾਕੀ ਰਹਿ ਗਏ ਨੇ, ਸਾਰੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਆਪੋ ਆਪਣੀ ਸਰਗਰਮੀ ਪਹਿਲਾਂ ਨਾਲੋਂ ਵਧਾ ਦਿੱਤੀ ਗਈ ਹੈ। ਕਿਸੇ ਵੀ ਪਾਰਟੀ ਦੀ ਗੱਲ ਕਰੀਏ ਦੂਸ਼ਣਬਾਜ਼ੀ ਦਾ ਸਿਲਸਿਲਾ ਵੀ ਸ਼ੁਰੂ ਹੋ ਚੁੱਕਿਆ ਹੈ। ਕਈ ਪਾਰਟੀਆਂ ਨੇ ਮਾਨਕ ਸਾਹਿਬ ਹੁਣ ਸਰਵੇ ਕਰਵਾਉਣੇ ਸ਼ੁਰੂ ਕਰ ਦਿੱਤੇ ਆ ਕਿ ਅਸੀਂ ਇੰਨੀਆਂ ਸੀਟਾਂ ਲੈ ਜਾਵਾਂਗੇ, ਵਿਰੋਧੀ ਨੂੰ ਇੰਨੀਆਂ ਮਿਲਣਗੀਆਂ, ਦੂਜਾ ਕਹਿੰਦਾ ਅਸੀਂ ਇੰਨੀਆਂ ਲੈ ਜਾਵਾਂਗੇ, ਇਹਨੂੰ ਇੰਨੀਆਂ ਮਿਲਣਗੀਆਂ। ਤੁਸੀਂ ਕੀ ਮੰਨਦੇ ਹੋ ਕਿ ਜਿਹੜੇ ਇਹ ਸਰਵੇ ਨੇ ਇਹ ਲੋਕ ਮਨਾਂ ਦੇ ਉੱਤੇ ਕਿੰਨਾ ਕਸਰ ਪਾਉਂਦੇ? ਕਹਿਣਾ ਜੀ ਗੱਲ ਇਹ ਹੈ ਕਿ
ਇਹ ਜਿਹੜੇ ਸਰਵੇ ਆ ਜੀ, ਇਹ ਵੱਖ ਵੱਖ ਰਾਜਨੀਤਿਕ ਪਾਰਟੀਆਂ ਦੀ ਚੋਣ ਰਣਨੀਤੀ ਦਾ ਹਿੱਸਾ ਹੈ ਜੀ। ਉਹਦੇ 'ਚ ਇਹ ਆ ਕਿ ਕੁਝ ਏਜੰਸੀਆਂ ਤੋਂ ਕਹਿ ਕਹੂ ਕੇ ਤੁਸੀਂ ਆਪਣੇ ਸਰਵੇ ਕਰਾ ਲਓ ਅਤੇ ਆਪਣੇ ਪੱਖ ਦੇ ਜਿਹੜੇ ਆ ਉਹਦੇ ਨਤੀਜੇ ਕਢਵਾ ਲਓ ਅਤੇ ਫਿਰ ਜਿਹੜੇ ਪੋਸਟਰ ਬਣਾ ਕੇ ਜਾਂ ਹੋਰ ਪ੍ਰਚਾਰ ਪ੍ਰਸਾਰ ਢੰਗ ਨਾਲ ਉਹਨੂੰ ਲੋਕਾਂ 'ਚ ਫੈਲਾਓ ਅਤੇ ਲੋਕਾਂ ਦੇ ਵਿੱਚ ਇਹ ਗੱਲ ਜਾਵੇ ਕਿ ਹੁਣ ਤਾਂ ਇਹ ਪਾਰਟੀ ਦੀ ਚੜ੍ਹਤ ਆ ਅਤੇ ਇਹੀ ਪਾਰਟੀ ਸੱਤਾ 'ਚ ਆਉਣ ਵਾਲੀ ਹੈ ਅਤੇ ਜਿਹੜੇ ਵਿੱਚ ਵਿਚਾਲੇ ਵਾਲੇ ਵੋਟਰ ਹੁੰਦੇ ਆ ਉਹ ਵੀ ਉੱਧਰ ਨੂੰ ਤੁਰ ਪੈਂਦੇ ਆ, ਇਹਦਾ ਅਸਰ ਪੈਂਦਾ ਇਹਦੇ 'ਤੇ, ਇਹਦਾ ਮਾਨਸਿਕ ਤੌਰ 'ਤੇ ਵੀ ਵੋਟਰਾਂ 'ਤੇ ਅਸਰ ਪੈਂਦਾ ਅਤੇ ਜਿਹੜੀਆਂ ਵਿਰੋਧੀ ਪਾਰਟੀਆਂ ਜਿਹੜੀਆਂ ਚੋਣਾਂ ਲੜ ਰਹੀਆਂ ਹੁੰਦੀਆਂ ਉਹਨਾਂ ਦੇ ਜਿਹੜਾ ਕੇਡਰ ਹੈ ਉਹਨਾਂ ਦੇ ਲੀਡਰ ਆ ਉਹਨਾਂ 'ਤੇ ਵੀ ਇਹਦਾ ਅਸਰ ਪੈਂਦਾ ਅਤੇ ਇਹ ਗੱਲ ਘੁੰਮ ਜਾਂਦੀ ਆ ਕਿ ਹੁਣ ਜੀ ਇਸ ਪਾਰਟੀ ਦੀ ਹਵਾ ਆ। ਸੋ ਇਹ ਹਵਾ ਬਣਾਉਣ ਦਾ ਕੰਮ ਜਿਹੜੇ ਸਰਵੇ ਕਰਦੇ ਆ। ਬਾਕੀ ਦੂਜੀ ਗੱਲ ਇਹ ਹੈਗੀ ਆ ਕਿ ਇਸ ਚੀਜ਼ 'ਤੇ ਕਾਨੂੰਨੀ ਤੌਰ 'ਤੇ ਵੀ ਇਹਨੂੰ ਰੋਕਣਾ ਬੜਾ ਮੁਸ਼ਕਲ ਆ, ਜਦੋਂ ਚੋਣ ਜਾਬਤਾ ਲਾਗੂ ਹੋ ਜਾਂਦਾ ਉਦੋਂ ਤਾਂ ਜਿਹੜਾ ਚੋਣ ਕਮਿਸ਼ਨ ਹੈ ਉਹਦੇ 'ਤੇ ਕੁਛ ਪਾਬੰਦੀ ਲਾਉਂਦਾ ਅਤੇ ਬਾਕੀ ਹੁਣ ਹਜੇ ਕਈ ਮਹੀਨੇ ਜਦੋਂ ਪੰਜਾਬ ਦੀਆਂ ਚੋਣਾਂ 'ਚ ਰਹਿੰਦੇ ਆ ਅਤੇ ਹਰ ਪਾਰਟੀ ਜਿਹੜੀ ਆ ਇਸਦਾਂ ਦੀ ਖੇਡ ਖੇਡ ਸਕਦੀ ਹੈ ਅਤੇ ਅਸੀਂ ਦੇਖਿਆ ਵੀ ਇਹ ਪੰਜਾਬ ਦੇ ਵਿੱਚ ਇਸ ਵੇਲੇ ਕਈ ਗਰੁੱਪ ਤੁਰੇ ਫਿਰਦੇ ਆ ਜਿਹੜੇ ਵੱਖ ਵੱਖ ਰਾਜਨੀਤਿਕ ਪਾਰਟੀਆਂ ਲਈ ਉਹ ਸਰਵੇ ਕਰ ਰਹੇ ਆ, ਉਹਨਾਂ ਦੇ ਜਿਹੜੇ ਤੱਥ ਆ ਉਹ ਕਿੰਨੇ ਕੁ ਸਹੀ ਸਾਬਤ ਹੋਣਗੇ ਕਹਿ ਨਹੀਂ ਸਕਦੇ, ਪਰ ਇਹ ਰਾਜਨੀਤਿਕ ਪਾਰਟੀਆਂ ਦੀ ਚੋਣ ਰਣਨੀਤੀ ਦਾ ਇੱਕ ਹਿੱਸਾ ਜ਼ਰੂਰ ਇਹ ਚੀਜ਼ ਬਣ ਗਈ ਹੈ। ਬਾਕੀ ਟਹਿਣਾ ਜੀ ਇੱਕ ਪੱਤਰਕਾਰ ਦੇ ਤੌਰ 'ਤੇ ਵੀ ਮੈਂ ਮਹਿਸੂਸ ਕਰਦਾ ਕਿ ਰਾਜਨੀਤਿਕ ਪਾਰਟੀਆਂ ਚਾਹੇ ਖੇਤਰੀ ਹੋਣ ਅਤੇ ਚਾਹੇ ਕੌਮੀ ਪਾਰਟੀਆਂ ਹੋਣ, ਉਹਨਾਂ ਦੇ ਲੀਡਰਾਂ ਦਾ ਆਪਣਾ ਪ੍ਰਭਾਵ ਜਿਹੜੇ ਲੋਕਾਂ ਦੇ ਅੰਦਰ ਉਹ ਕਮਜ਼ੋਰ ਹੋ ਰਿਹਾ ਅਤੇ ਉਹ ਫਿਰ ਇਹ ਸੋਚਦੇ ਆ ਕੋਈ ਜਿਹੜਾ ਚੋਣਾਂ ਜਿਤਾਉਣ ਵਾਲਾ ਮਾਹਰ ਗਰੁੱਪ ਜਾਂ ਏਜੰਸੀ ਉਹਦੀਆਂ ਸੇਵਾਵਾਂ ਲੈ ਲਈਆਂ ਜਾਣ, ਉਹ ਸਾਨੂੰ ਨਾਅਰੇ ਸਜਾਵੇ, ਉਹ ਸਾਨੂੰ ਨੀਤੀਆਂ ਸਜਾਵੇ ਤਾਂ ਕਿ ਅਸੀਂ ਲੋਕਾਂ ਨੂੰ ਕਿਸੇ ਨਾ ਕਿਸੇ ਢੰਗ ਨਾਲ ਵਰਗਲਾ ਕੇ ਜਿਹੜੀਆਂ ਚੋਣਾਂ ਜਿੱਤ ਸਕੀਏ। ਇਹ ਸਾਡੀ ਜਿਹੜੀ ਪਾਰਟੀ ਵਿਵਸਥਾ ਹੈ ਉਹਦੇ ਵੀ ਕਮਜ਼ੋਰ ਹੋਣ ਦਾ ਇੱਕ ਪ੍ਰਮਾਣ ਆ। ਜੇ ਲੀਡਰ ਜਿਹੜਾ ਪੂਰਾ ਸਮਾਂ ਲੋਕਾਂ ਨਾਲ ਜੁੜੇ ਰਹਿਣ, ਚਾਹੇ ਉਹ ਸੱਤਾਧਾਰੀ ਪਾਰਟੀ ਦੇ ਹੋਣ ਚਾਹੇ ਵਿਰੋਧੀ ਪਾਰਟੀਆਂ ਨਾਲ ਸੰਬੰਧਿਤ ਹੋਣ, ਲੋਕਾਂ ਨਾਲ ਜੁੜੇ ਰਹਿਣ, ਲੋਕਾਂ ਦੇ ਮਸਲਿਆਂ ਨੂੰ ਸਮਝਣ, ਉਹਨਾਂ ਦੀ ਲੋਕ ਸਭਾ ਜਾਂ ਵਿਧਾਨ ਸਭਾ 'ਚ ਪੇਸ਼ਕਾਰੀ ਕਰਨ, ਫਿਰ ਤਾਂ ਲੋਕਾਂ ਨੂੰ ਵੀ ਪਤਾ ਲੱਗੇ ਕਿ ਇਹ ਸਾਡੇ ਲੀਡਰ ਹੈ ਅਤੇ ਇਹ ਸਾਡੇ ਲਈ ਸੋਚਦੇ ਆ। ਅਤੇ ਜੇ ਲੀਡਰ ਸਰਗਰਮੀ ਨਾਲ ਇਸ ਤਰ੍ਹਾਂ ਦਾ ਕੰਮ ਨਹੀਂ ਕਰਦੇ ਅਤੇ ਆਪਣਾ ਮੌਜ ਮੇਲਾ ਕਰਦੇ ਰਹਿੰਦੇ ਆ ਅਤੇ ਫਿਰ ਉਹਨਾਂ ਨੂੰ ਚੋਣਾਂ ਜਿੱਤਣ ਲਈ ਫਿਰ ਜਿਹੜੇ ਜਿਹਨੂੰ ਸ਼ੋਰਟਕੱਟ ਕਹਿੰਦੇ ਆ ਉਹਨਾਂ ਦੀ ਲੋੜ ਹੁੰਦੀ ਹੈ। ਉਹ ਸ਼ੋਰਟਕੱਟ ਜਿਹੜੇ ਆ ਉਹ ਫਿਰ ਇੱਦਾਂ ਦੀਆਂ ਸਰਵੇ ਕਰਨ ਵਾਲੀਆਂ ਏਜੰਸੀਆਂ ਜਾਂ ਜਿਹੜਾ ਚੋਣ ਜਿਤਾਉਣ ਵਾਲੇ ਮਾਹਰਾਂ ਦੇ ਰੂਪ 'ਚ ਸਾਹਮਣੇ ਆਉਂਦੇ ਆ। ਅੱਜ ਕੱਲ੍ਹ ਬਹੁਤ ਸਾਰੀਆਂ ਰਾਜਨੀਤਿਕ ਪਾਰਟੀਆਂ ਇੱਦਾਂ ਦੇ ਗਰੁੱਪਾਂ ਦੀ, ਇੱਦਾਂ ਦੇ ਸਰਵੇ ਕਰਨ ਵਾਲੀਆਂ ਏਜੰਸੀਆਂ ਦੀ ਉਹ ਉਹਨਾਂ ਦੀਆਂ ਸੇਵਾਵਾਂ ਲੈ ਰਹੇ ਆ ਜੀ। ਮਾਨਕ ਸਾਹਿਬ, ਖਬਰਾਂ ਕਈ ਹੋਰ ਵੀ ਸਨ ਪਰ ਵਕਤ ਦੀ ਘਾਟ ਰੋਕਣ ਦਾ ਇਸ਼ਾਰਾ ਕਰ ਰਹੀ ਹੈ। ਤੁਸੀਂ ਸਟੂਡੀਓ ਦੇ ਵਿੱਚ ਆਏ, ਖਬਰਾਂ ਦੇ ਉੱਤੇ ਟਿੱਪਣੀਆਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ। ਸ਼ੁਕਰੀਆ, ਧੰਨਵਾਦ।